ਤੇ ਜ਼ਮਾਨਤ ਦੇ ਬਾਹਰ ਆਏ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਅੱਜ ਆਪਣੇ ਜੱਦੀ ਪਿੰਡ ਰਾਮਗੜ੍ਹ ਦੇ ਵਿੱਚ ਸਮਰਥਕਾਂ ਤੇ ਪਾਰਟੀ ਵਰਕਰਾਂ ਨੂੰ ਵੀ ਸੰਬੋਧਨ ਕੀਤਾ, ਜਿੱਥੇ ਖਹਿਰਾ ਨੂੰ ਸੁਣਨ ਦੇ ਲਈ ਇੱਕ ਵੱਡਾ ਇਕੱਠ ਦੇਖਿਆ ਗਿਆ। ਸੁਖਪਾਲ ਸਿੰਘ ਖਹਿਰਾ ਨੇ ਅੱਜ ਆਪਣੇ ਸੰਬੋਧਨ 'ਚ ਜਿੱਥੇ ਪੰਜਾਬ ਸਰਕਾਰ 'ਤੇ ਨਿਸ਼ਾਨੇ ਸਾਧੇ, ਉੱਥੇ ਹੀ ਅੱਜ ਖਹਿਰਾ ਆਪਣੇ ਵਿਰੋਧੀਆਂ 'ਤੇ ਖਾਸੇ ਮਿਹਰਬਾਨ ਨਜ਼ਰ ਆਏ। ਇੱਥੋਂ ਤੱਕ ਖਹਿਰਾ ਨੇ ਅੱਜ ਇਹ ਵੀ ਕਹਿ ਦਿੱਤਾ ਕਿ ਜੇਕਰ ਬਿਕਰਮ ਮਜੀਠੀਆ ਖਿਲਾਫ਼ ਕੋਈ ਪਰਚਾ ਦਰਜ ਹੁੰਦਾ ਹੈ ਤਾਂ ਉਹ ਮਜੀਠੀਆ ਦੇ ਨਾਲ ਖੜ੍ਹੇ ਹੋਣਗੇ। ਬਿਕਰਮ ਮਜੀਠੀਆ ਦੇ ਨਾਲ ਨਾਲ ਉਹਨਾਂ ਬੀਬੀ ਜਗੀਰ ਕੌਰ ਦੀ ਵੀ ਤਾਰੀਫ ਕੀਤੀ। ਖਹਿਰਾ ਨੇ ਕਿਹਾ ਕਿ ਮੈਂ ਬੀਬੀ ਜਗੀਰ ਕੌਰ ਦਾ ਸਪੋਰਟਰ ਹਾਂ। ਜੇਕਰ ਬੀਬੀ ਕਹਿੰਦੀ ਹੈ ਕਿ SGPC ਚੋਣਾਂ 'ਚ ਲਿਫਾਫਾ ਕਲਚਰ ਖਤਮ ਹੋਣਾ ਚਾਹੀਦਾ ਤਾਂ ਸਹੀ ਹੈ, ਮੈਂ ਬੀਬੀ ਦੇ ਨਾਲ ਹਾਂ। ਖਹਿਰਾ ਨੇ ਮੰਨਿਆ ਕਿ ਮੈਂ ਤਾਂ ਬੀਬੀ ਦੇ ਨਾਲ ਕਦੇ ਕਦੇ ਧੱਕਾ ਵੀ ਕੀਤਾ, ਪਰ ਫਿਰ ਵੀ ਬੀਬੀ ਨੇ ਮੇਰੇ ਹੱਕ 'ਚ ਬੋਲਿਆ। ਖਹਿਰਾ ਨੇ BJP ਪ੍ਰਧਾਨ ਸੁਨੀਲ ਜਾਖੜ ਦੇ ਹੱਕ 'ਚ ਵੀ ਲੋਕਾਂ ਤੋਂ ਤਾੜੀਆਂ ਮਰਵਾਈਆਂ। ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ ਦੱਸਿਓ ਜ਼ਰਾ? ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ ਮੈਂ ਕਦੀ ਯਾਰ ਮਾਫ਼ੀ ਮੰਗਣ 'ਚ ਸੰਗ ਹੀ ਨਹੀਂ ਰੱਖਿਆ। TV ਦੇ ਸਾਹਮਣੇ ਕਹਿੰਦਾ ਬੀਬੀ ਜਗੀਰ ਕੌਰ ਜੀ ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਾਂ ਤਰੱਕੀ ਕਰ। SGPC ਤੋਂ ਤੈਨੂੰ ਜੇ ਹਟਾਉਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਆ, SGPC ਜਿਹੜੀ ਆ ਲਿਫਾਫੇ 'ਚੋਂ ਨਹੀਂ ਨਿਕਲਣੀ ਚਾਹੀਦੀ। ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ, ਮੈਂ ਬੈਠਾ। ਸੁਨੀਲ ਜਾਖੜ BJP ਸਾਡੀ ਵਿਚਾਰਧਾਰਾ ਕਲੈਸ਼ BJP ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ BJP ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ, ਉਹ ਕਰ ਸਕਦਾ ਕੋਈ? ਤਾੜੀ ਜਾਖੜ ਨਹੀਂ ਮਾਰੋ ਯਾਰ। ਬਿਕਰਮ ਮਜੀਠੀਆ ਖਹਿਰਾ ਦੀ ਸਪੀਚ ਦੇ ਵਿੱਚ ਫੇਰ ਵਾਰੀ ਆਈ ਬਿਕਰਮ ਮਜੀਠੀਆ ਦੀ, ਜਿਸ ਤੇ ਬੋਲਦਿਆਂ ਖਹਿਰਾ ਨੇ ਮਜੀਠੀਆ ਦਾ ਸ਼ੁਕਰੀਆ ਵੀ ਕੀਤਾ ਤੇ ਕਿਹਾ ਕਿ ਜਿਵੇਂ ਮੇਰੇ ਨਾਲ ਧੱਕਾ ਹੋ ਰਿਹਾ ਉਵੇਂ ਹੀ ਝੂਠਾ ਪਰਚਾ ਬਿਕਰਮ ਮਜੀਠੀਆ ਦੇ ਨਾਲ ਵੀ ਕੀਤਾ ਗਿਆ ਤੇ ਬਿਕਰਮ ਮਜੀਠੀਆ ਨਾਲ ਵੀ ਧੱਕਾ ਹੋ ਰਿਹਾ। ਕੋਈ ਵੀ ਲੀਡਰ ਨਸ਼ਾ ਨਹੀਂ ਵੇਚ ਸਕਦਾ, ਅਸੀਂ ਧੰਦਾ ਨਹੀਂ ਕਰਦੇ। ਹਾਲਾਂਕਿ ਨਾਲ ਹੀ ਖਹਿਰਾ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਹੁਣ ਭਗਵੰਤ ਮਾਨ ਦਾ ਜ਼ੋਰ ਲੱਗਿਆ ਹੋਇਆ ਬਿਕਰਮ ਨੂੰ ਅੰਦਰ ਕਰਨ ਤੇ। ਜੇਕਰ ਬਿਕਰਮ ਮਜੀਠੀਆ ਨੂੰ ਅੰਦਰ ਕੀਤਾ ਜਾਂਦਾ ਤਾਂ ਮੈਂ ਮਜੀਠੀਆ ਦੇ ਨਾਲ ਖੜਾ ਹੋਵਾਂਗਾ। ਕਾਰਨੀ ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ, ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੌ ਅਥਾਰਿਟੀ ਨਾਲ ਕਹਿੰਦਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ ਲੀਡਰ ਨਸ਼ਿਆਂ ਦਾ ਵਪਾਰੀ ਨਹੀਂ ਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ I'm quite sure ਉਹਦੇ ਨਾਲ ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡੱਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਖਹਿਰਾ ਨੇ ਸਿਮਰਨਜੀਤ ਸਿੰਘ ਮਾਨ ਦਾ ਵੀ ਖਾਸ ਤੌਰ ਤੇ ਧੰਨਵਾਦ ਕੀਤਾ ਤੇ ਲੱਖੇ ਸਿਧਾਣੇ ਦੇ ਲਈ ਖਹਿਰਾ ਨੇ ਖਾਸ ਤੌਰ ਤੇ ਜੈਕਾਰਾ ਲਗਵਾਇਆ। ਖਹਿਰਾ ਨੇ ਕਿਹਾ ਕਿ ਲੱਖਾ ਭਾਵੇਂ ਮੇਰੀ ਪਾਰਟੀ ਖਿਲਾਫ਼ ਬੋਲ ਜਾਂਦਾ, ਮੈਂ ਉਹਨੂੰ ਸਮਝਾਵਾਂਗਾ, ਹੁਣ ਪਾਰਟੀਆਂ ਖਿਲਾਫ਼ ਨਹੀਂ ਬੋਲਣਾ, ਪੰਜਾਬ ਦੀ ਲੜਾਈ ਲੜਨੀ ਹੈ। ਆਪਣੀ ਪਾਰਟੀ ਦੇ ਲੀਡਰਾਂ ਰਾਜਾ ਵੜਿੰਗ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ ਸਮੇਤ ਸਾਰੇ ਕਾਂਗਰਸੀ ਲੀਡਰਾਂ MLAਆਂ ਦਾ ਵੀ ਅੱਜ ਖਹਿਰਾ ਨੇ ਧੰਨਵਾਦ ਮੁੜ ਤੋਂ ਕੀਤਾ। ਬਾਕੀ ਕੁਲੀਗਸ MLAs ਬਿਕਰਮ ਚੌਧਰੀ, ਅੱਜ ਬਾਬਾ ਹੈਨਰੀ ਜੀ, ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਜੀ,
ਚੱਬੇਵਾਲ ਰਾਜਕੁਮਾਰ ਜੀ ਅੱਜ ਮੈਂ ਕਿਹਾ ਸੀ ਆਏ ਮਦਰ ਬਿਮਾਰ ਨੇ, ਸਮਝ ਗਏ, ਦਰਜਾ ਬਦਰਜਾ ਸਾਰੇ MLAs ਨੇ। ਗੱਲ ਇਹ ਸੀਗੀ ਲੱਖਾ ਸਦਾਣਾ, ਲੱਖਾ ਸਦਾਣਾ ਇੱਕ ਵਾਰ ਉਹਦੇ ਲਈ ਤਾਂ ਜਕਾਰਾ ਛੱਡੋ, ਲੱਖੇ ਸਦਾਣਾ।